ਮਾ ਧੰਨਵਾਦ ਜੀ ਮਾਨਸਾ ਜ਼ਿਲ੍ਹੇ ਦੀ ਇਨਕਲਾਬੀ ਧਰਤੀ ਦੇ ਲੋਕ ਮਾਨਸਾ ਜ਼ਿਲ੍ਹੇ ਦੇ ਆਜ਼ਾਦੀ ਘੁਲਾਟੀਆਂ ਦੀ ਧਰਤੀ ਬੜੇ ਬੜੇ ਲੇਖਕਾਂ ਦੀ ਬੜੇ ਬੜੇ ਪਹਿਲਵਾਨਾਂ ਦੀ ਖਿਡਾਰੀਆਂ ਦੀ ਧਰਤੀ ਮਾਨਸਾ ਮੈਂ ਸਜਦਾ ਕਰਦਾ ਬਹੁਤ ਹੀ ਛੋਟਾ ਜਿਹਾ ਫੰਕਸ਼ਨ ਰੱਖਿਆ ਕਿਉਂਕਿ ਇਹ ਕੋਈ ਖੁਸ਼ੀ ਦਾ ਫੰਕਸ਼ਨ ਨਹੀਂ ਹੈਗਾ ਇੱਥੇ ਥੋੜ੍ਹਾ ਜਿਹਾ ਦੁੱਖਾਂ ਨੂੰ ਵੰਡਾਇਆ ਜਾ ਰਿਹਾ ਹੈ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਮੈਨੂੰ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਇੱਥੇ ਕੋਈ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਇਆ ਮੈਂ ਕਿਸੇ ਦੀ ਨਿੰਦਿਆ ਚੁਗਲੀ ਕਰਨ ਨਹੀਂ ਆਇਆ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਅੱਜ ਉਹਨਾਂ ਕਿਸਾਨ ਵੀਰਾਂ ਲਈ ਜਿਨ੍ਹਾਂ ਨੂੰ ਆਪਣੀਆਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਘਰੇ ਲਿਆਉਣ ਦਾ ਜਾਂ ਮੰਡੀ 'ਚ ਲਿਜਾਣ ਦਾ ਮੌਕਾ ਨਹੀਂ ਮਿਲਿਆ ਅੱਜ ਉਹਨਾਂ ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਜਿਹੜੀ ਰਕਮ ਜਾਰੀ ਕੀਤੀ ਹੈ ਉਹ ਵੰਡਣ ਆਏ ਹਾਂ ਵੀਰੋ ਖੇਤੀ ਪ੍ਰਧਾਨ ਦੇਸ਼ ਹੈ ਅਤੇ ਉਹਦਾ ਸਭ ਤੋਂ ਵੱਡਾ ਖੇਤੀ ਪ੍ਰਧਾਨ ਸੂਬਾ ਪੰਜਾਬ ਹੈ ਪਰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ ਨਿਖਿੱਧ ਚਾਕਰੀ ਖੇਤੀ ਨੂੰ ਸਭ ਤੋਂ ਉੱਪਰ ਰੱਖਿਆ ਗਿਆ ਸੀ ਵਪਾਰ ਨੂੰ ਮੱਧਮ ਰੱਖਿਆ ਗਿਆ ਸੀ ਨੌਕਰੀ ਕਰਨ ਨੂੰ ਤੀਜੇ ਨੰਬਰ 'ਤੇ ਰੱਖਿਆ ਗਿਆ ਸੀ ਪਰ ਇਹ ਸਿਸਟਮ ਨੇ ਸਮਿਆਂ ਦੀਆਂ ਸਰਕਾਰਾਂ ਨੇ ਬਿਲਕੁਲ ਉਲਟਾ ਕਰਤਾ ਅੱਜ ਅਸੀਂ ਚਾਕਰੀ ਕਰਨ ਵਾਸਤੇ ਆਪਣੀ ਜ਼ਮੀਨ ਵੇਚਣ ਨੂੰ ਤਿਆਰ ਹਾਂ ਜਿਹੜੀ ਚੀਜ਼ ਪਹਿਲੇ ਨੰਬਰ 'ਤੇ ਸੀ ਉਹਨੂੰ ਵੇਚ ਕੇ ਤੀਜੇ ਨੰਬਰ ਵਾਲੀ ਜਿਹੜੀ ਗੁਰੂ ਸਾਹਿਬ ਨੇ ਕਹੀ ਸੀ ਉਹ ਲੈਣ ਨੂੰ ਤਿਆਰ ਹਾਂ ਇਹ ਕਿਉਂ ਹੋਇਆ ਕਿਉਂਕਿ ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਇਹਨਾਂ ਨੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਲਈ ਕੋਈ ਕਦਮ ਨਹੀਂ ਚੁੱਕਿਆ ਸਿਰਫ ਆਪਦੇ ਘਰ ਭਰੇ ਕਈ ਨਹਿਰਾਂ ਕਈ ਸੂਏ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕ ਜਾਂਦੇ ਆ ਸੋ ਇਹਨਾਂ ਲਈ ਤਾਂ ਖੇਤੀ ਬਹੁਤ ਲਾਹੇਵੰਦ ਧੰਦਾ ਹੈ ਅਤੇ ਅਸੀਂ ਕੱਸੀ ਦੇ ਮੋਗੇ ਪਿੱਛੇ ਸੂਏ ਦੇ ਮੋਗੇ ਪਿੱਛੇ ਕਤਲ ਕਰੀ ਜਾਂਦੇ ਹਾਂ ਜਿਹਦਾ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਪਿਛਲੀ ਵਾਰ ਚਿੱਟੀ ਸੁਣੀ ਸੀ ਉਹਨੇ ਨੁਕਸਾਨ ਕੀਤਾ ਅਸੀਂ ਬਹੁਤ ਸਾਰੇ ਘਰਾਂ 'ਚ ਜਾ ਕੇ ਵੀ ਆਏ ਸੀ ਉਹ ਨੁਕਸਾਨ ਵਾਸਤੇ ਕਿਸਮਤ ਜ਼ਿੰਮੇਦਾਰ ਨਹੀਂ ਹੈਗੀ ਸਾਡੀ ਜਿਨ੍ਹਾਂ ਨੇ ਨਕਲੀ ਬੀਜ ਅਤੇ ਨਕਲੀ ਸਪਰੇਹਾਂ ਦੀਆਂ ਡੀਲਾਂ ਕੀਤੀਆਂ ਉਹ ਜ਼ਿੰਮੇਦਾਰ ਨੇ ਕਿੰਨਿਆਂ ਘਰਾਂ ਦੇ ਵਿੱਚ ਚਿੱਟੀ ਸੁੰਡੀ ਨੇ ਚਿੱਟੇ ਸੱਥਰ ਵਿਛਾਏ ਚਿੱਟੀ ਸੁੰਡੀ ਕਰਕੇ ਕਿੰਨੀਆਂ ਮਾਵਾਂ ਭੈਣਾਂ ਦੀਆਂ ਚਿੱਟੀਆਂ ਚੁੰਨੀਆਂ ਹੋ ਗਈਆਂ ਰੰਗਲੀਆਂ ਤੋਂ ਉਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਸਾਨੂੰ ਨਕਲੀ ਬੀਜ ਅਤੇ ਨਕਲੀ ਸਪਰੇਹਾਂ ਦਿੱਤੀਆਂ ਬਿਲਕੁਲ ਇਸੇ ਤਰ੍ਹਾਂ ਇੱਥੇ ਹੈ ਅਸੀਂ ਤਾਂ ਆਪਣੇ ਵੱਲੋਂ ਮਿਹਨਤ 'ਚ ਕੋਈ ਕਮੀ ਨਹੀਂ ਛੱਡਦੇ ਸੱਪਾਂ ਦੀਆਂ ਸਿਰੀਆਂ ਮਿੱਧਦੇ ਹਾਂ ਪਰ ਪਤਾ ਲੱਗਦਾ ਕਿ ਸਾਡੀ ਫਸਲ ਦੇ ਤਾਂ ਸੌਦੇ ਪਹਿਲਾਂ ਹੀ ਹੋ ਗਏ ਉਹ ਤਾਂ ਲੈ ਗਏ ਕਰੋੜਾਂ ਰੁਪਈਏ
ਉਹਨਾਂ ਦੀ ਵੀ ਜਾਂਚ ਕਰਾਂਗੇ ਕਿ ਉਹ ਕਿੰਨੇ ਕੁ ਕਰੋੜਾਂ ਰੁਪਈਏ ਚਿੱਟੀਆਂ ਸੁੰਡੀਆਂ ਜਾਂ ਫਿਰ ਪਿੰਕ ਸੁੰਡੀਆਂ ਦੇ ਨਾਂ 'ਤੇ ਖਾਧੇ ਗਏ ਨੇ। ਜਾਂਚ ਹੋਊਗੀ, ਜਿਹੜੇ ਪੈਸੇ ਆਪਣੀਆਂ ਜੇਬਾਂ 'ਚੋਂ ਗਏ ਨੇ ਉਹਨਾਂ ਨੂੰ ਵਾਪਸ ਤੁਹਾਡੀਆਂ ਜੇਬਾਂ ਤੱਕ ਲੈ ਕੇ ਆਉਣਾ। ਇਨਕਲਾਬ ਵੀਰੋ, ਮੈਂ ਖੁਦ ਖੇਤੀ ਕਰਦਾ, ਹਰ ਇੱਕ ਕੰਮ ਕੀਤਾ ਖੇਤੀ ਦਾ, ਮੈਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ। ਜੇ ਕਿਤੇ ਬੀਜ ਅਸਲੀ ਆ ਜਾਣ, ਸਪਰੇਆਂ ਅਸਲੀ ਮਿਲ ਜਾਣ, ਗਾਈਡਲਾਈਨ ਮਿਲ ਜੇ ਕਦੋਂ ਕਿਹੜੀ ਸਪਰੇ ਕਿੰਨੀ ਮਿਕਦਾਰ 'ਚ ਕਰਨੀ ਹੈ, ਇਹੋ ਜਿਹੇ ਫੰਕਸ਼ਨ ਕਰਨ ਦੀ ਲੋੜ ਨਹੀਂ ਪੈਣੀ, ਇਹੋ ਜਿਹੇ ਫੰਕਸ਼ਨ ਦੁਬਾਰਾ ਨਹੀਂ ਹੋਣੇ ਚਾਹੀਦੇ। ਹਾਂ, ਕੋਈ ਕੁਦਰਤ ਵੱਲੋਂ ਮਾਰ ਪੈ ਗਈ, ਕੋਈ ਬੇਮੌਸਮੇ ਗੜੇ ਪੈ ਗਏ, ਕਈ ਵਾਰੀ ਵੱਟ ਨੂੰ ਵੱਟ ਛੱਡ ਜਾਂਦਾ, ਕਹਿੰਦੇ ਭਾਦੋਂ ਦਾ ਮੀਂਹ ਸਾਉਣ ਦਾ ਮੀਂਹ, ਉਹਦਾ ਅਲੱਗ ਗੱਲ ਹੈ, ਕੁਦਰਤ 'ਤੇ ਕੋਈ ਆਪਣਾ ਜ਼ੋਰ ਨਹੀਂ ਚੱਲਦਾ, ਪਰ ਇਹ ਕੁਦਰਤ ਦੀ ਮਾਰ ਨਹੀਂ ਹੈਗੀ, ਇਹ ਸਿਆਸੀ ਮਾਰ ਪਈ ਹੋਈ ਹੈ। ਔਰ ਉੱਤੋਂ ਮੁਆਵਜ਼ੇ ਦਿੰਦੇ ਸੀ, ਲੰਬਾ ਸਮਾਂ ਗਰਦੌਰੀਆਂ ਚੱਲਦੀਆਂ ਸੀ, ਮੁਆਵਜ਼ੇ ਮਿਲਦੇ ਸੀ, ਚੈੱਕ ਆ ਗਿਆ ਜੀ ਕਿੰਨੇ ਦਾ, ਜ਼ਖਮਾਂ 'ਤੇ ਲੂਣ ਛਿੜਕਣ ਵਾਲੀ ਗੱਲ, 52 ਰੁਪਈਆਂ ਦਾ, 82 ਰੁਪਈਆਂ ਦਾ, 130 ਰੁਪਈਆਂ ਦਾ, ਇੱਦਾਂ ਦੇ ਚੈੱਕ ਵੀ ਆਏ ਨੇ। ਮਜ਼ਾਕ ਕਰਦੇ ਸੀ ਸਾਡੇ ਨਾਲ, ਪਰ ਕੋਈ ਗੱਲ ਨਹੀਂ, ਅੰਨਦਾਤਾ ਹੈ ਅਤੇ ਦਾਤਾ ਜਿਹੜਾ ਉਹ ਦਾਤਾ ਵੰਡਣ ਵਾਲਾ ਹੁੰਦਾ ਹੈ, ਅਤੇ ਇਹਨਾਂ ਨੇ ਦਾਤੇ ਨੂੰ ਭਿਖਾਰੀ ਬਣਾ ਕੇ ਰੱਖਿਆ ਹੋਇਆ। ਥੋੜ੍ਹਾ ਜਿਹਾ ਸਮਾਂ ਹੋਰ ਦੇ ਦਿਓ, ਖੇਤੀ ਨੂੰ ਘਾਟੇ ਦਾ ਸੌਦਾ ਨਹੀਂ ਰਹਿਣ ਦੇਵਾਂਗੇ, ਖੇਤੀ ਨੂੰ ਮਜਬੂਰੀ ਦਾ ਧੰਦਾ ਨਹੀਂ ਰਹਿਣ ਦੇਵਾਂਗੇ, ਖੇਤੀ ਕਰਨ 'ਤੇ ਮਾਣ ਮਹਿਸੂਸ ਹੋਊਗਾ। ਇਹੋ ਜਿਹੀਆਂ ਟੈਕਨੀਕਾਂ ਲੈ ਕੇ ਆ ਰਹੇ ਹਾਂ, ਯੂਨੀਵਰਸਿਟੀਆਂ ਨਾਲ ਗੱਲ ਕਰ ਰਹੇ ਹਾਂ, ਬਾਹਰਲੀਆਂ ਯੂਨੀਵਰਸਿਟੀਆਂ ਨਾਲ ਗੱਲ ਕਰ ਰਹੇ ਹਾਂ, ਪ੍ਰੋਡਕਸ਼ਨ ਕੋਸਟ ਘਟਾਈਏ, ਪ੍ਰੋਡਕਸ਼ਨ ਵਧਾਈਏ। ਆਪਾਂ ਨੂੰ ਕੋਈ ਦੱਸਣ ਹੀ ਨਹੀਂ ਆਉਂਦਾ, ਜੇ ਕੋਈ ਸੁੰਡੀ ਲੱਗ ਜਾਏ ਕੋਈ ਦੱਸਣ ਆਉਂਦਾ ਸਰਕਾਰ ਵੱਲੋਂ ਕਿ ਆਹ ਸਪਰੇਅ ਕਰਨੀ ਹੈ, ਤੇ ਨਹੀਂ ਆਉਂਦਾ ਕੋਈ। ਆਪਾਂ ਤਾਂ ਇੱਕ ਦੂਜੇ ਨੂੰ ਪੁੱਛਦੇ ਹਾਂ ਕਿ ਤੁਹਾਡੇ ਵੀ ਸੁੰਡੀ ਲੱਗ ਗਈ, ਤੂੰ ਕੱਲ੍ਹ ਸਪਰੇਅ ਕਰੀ ਜਾਂਦਾ ਸੀ ਕਿਹੜੀ ਹੈ, ਉਹ ਕਹਿੰਦਾ ਪਤਾ ਉਹਨੂੰ ਵੀ ਨਹੀਂ ਹੁੰਦਾ, ਕਹਿੰਦਾ ਪਤਾ ਨਹੀਂ ਕਿਹੜੀ ਹੈ, ਲਾਲ ਜਿਹੇ ਢੱਕਣ ਵਾਲੀ ਹੈ, ਸਾਰਾ ਪਿੰਡ ਲਾਲ ਜਿਹੇ ਢੱਕਣ ਵਾਲੀ, ਕੋਈ ਨਹੀਂ ਦੱਸਣ ਆਉਂਦਾ ਸਾਨੂੰ, ਕੀ ਪਤਾ ਉਹ ਸੁੰਡੀ ਵਾਸਤੇ ਉਹ ਲਾਲ ਜਿਹੇ ਢੱਕਣ ਵਾਲੀ ਜਿਹੜੀ ਹੈ ਉਹ ਜਿਹੜੀ ਹੈਗੀ ਹੈ ਉਹਦੇ ਵਾਸਤੇ ਅਸਰਦਾਰ ਜਾਂ ਨਾ। ਹੁਣ ਹੋਊਗਾ ਇਹ, ਮੈਂ ਐਗਰੀਕਲਚਰ ਯੂਨੀਵਰਸਿਟੀ ਦੇ ਕੁਝ ਪ੍ਰੋਫੈਸਰਾਂ ਨੂੰ ਬੁਲਾਇਆ ਕਿ ਕੀ ਹੋ ਸਕਦਾ, ਉਹ ਕਹਿੰਦੇ ਜੀ ਕੀ ਕਰੀਏ, ਸਾਡਾ ਤਾਂ ਆਪਦਾ ਨਰਮਾ ਮਰ ਜਾਂਦਾ, ਅਸੀਂ ਨਵੇਂ ਬੀਆਂ ਦੀ ਖੋਜ ਕਿੱਥੋਂ ਕਰੀਏ, ਬਜਟ ਹੀ ਹੈ ਨਹੀਂ। ਸੋ ਵੀਰੋ, ਬਜਟ ਰੱਖਿਆ ਜਾਊਗਾ, ਧਰਤੀ ਦਾ ਕੋਈ ਕਸੂਰ ਨਹੀਂ, ਬਹੁਤ ਉਪਜਾਊ ਧਰਤੀ ਹੈ, ਬਾਜਰਾ ਬੀਜ ਲਓ, ਮੱਕੀ ਬੀਜ ਲਓ, ਸੂਰਜਮੁਖੀ, ਦਾਲਾਂ, ਜੋ ਮਰਜ਼ੀ ਬੀਜ ਲਓ ਉੱਗ ਜੂਗਾ, ਪਰ ਡਰ ਇਸ ਗੱਲ ਦਾ ਰਹਿੰਦਾ ਵੇਚਾਂਗੇ ਕਿੱਥੇ, ਧਰਤੀ ਦਾ ਪਾਣੀ ਥੱਲੇ ਚਲਾ ਗਿਆ। ਇੱਕ ਕਿਲੋ ਚੌਲ, ਇੱਕ ਕਿਲੋ ਚੌਲ ਪੈਦਾ ਕਰਨ ਵਾਸਤੇ 3800 ਲੀਟਰ ਪਾਣੀ ਲੱਗਦਾ ਜੀ, 3800 ਲੀਟਰ ਪਾਣੀ ਇੱਕ ਕਿਲੋ ਚੌਲ ਵਾਸਤੇ, ਜਦਕਿ ਚੌਲ ਸਾਡੀ ਖੁਰਾਕ ਦਾ ਹਿੱਸਾ ਨਹੀਂ ਹੈਗਾ, ਅਤੇ ਉਹ FCI ਮੁੱਕਰਦੀ ਜਾਂਦੀ ਹੈ ਹੁਣ ਕਿ ਅਸੀਂ ਖਰੀਦਣੇ ਨਹੀਂ ਤੁਹਾਡੇ ਕੋਲ ਚੋਂ। ਕੋਈ ਗੱਲ ਨਹੀਂ, ਉਹਦੀਆਂ ਵੀ ਪਲੈਨਿੰਗਾਂ ਬਣਾ ਰਹੇ ਹਾਂ,
आने वाले दिनों च तुहानू पता लगता रहूगा। हजे कल ही एक फैसला किया है, उस नाल ही सारे मुल्क डिबेट चली जाती है, अठ अठ पेंशन, नौ नौ पेंशन, टब्बर नू पेंशन, इलाज मुफ्त, रेलगड्डी मुफ्त, जहाजा के सफर की गल भी असी कार्ड पा के बुलाया सी भी MLA बनो, आप बने सी ना बनो कोई होर काम कर लो। सो वीरो ये जेड़ियां खजाने नू संगलियां मारियां हुई ने खोलनियां ने, तो फिर खजाना थोड़े वास्ते खोलना है, पब्लिक वास्ते। रब ना करे कोई ऐदा का फसलों का नुकसान होवे, अगली बार तो गुरदौरियां बाद च हुंदिया रहणगियां, बाकी सब बाद च हुंदा रहूगा। जिवें दिल्ली दे विच हुंदा अरविंद केजरीवाल की सरकार करती है, पहला 20,000 एकड़ का वो पैसे दे देंदे है, पहला हाँ लो गुरदौरियां बाद च हुंदिया रहणगियां, फिर देखांगे अपनी कबीलदारी चलाओ, इत्थे भी करांगे इस तरह के सिस्टम। इसे करके साडे धीआं पुत भज रहे आ बाहर नूं कि उरे कुछ नहीं हैगा। पवन गुरु पाणी पिता माता धरत महत, गुरु साहब ने हवा नूं गुरु का दर्जा, पाणी नूं पिता का दर्जा, धरती नूं माता का दर्जा। तुसीं दस दो आपां तिन्नों दर्जे कायम रख ले, हवा अपनी जहरीली होगी, पानी अपना कैमिकल विच पै गए कैमिकल पै गए, पानी अपना जहरीला हो गया, स्प्रेयां कर करके धरती भी आपां जहरीली कर गई। सो वीरो ये कुछ पिंडां दे कुछ किसान ने जिन्ना भी बाकी दा 101 करोड़ जारी होया है, जिन्हें भी होर पिंड ने क्योंकि बैल्ट तो जी जाती है अगे तक थोड़े खात्या आ जूगा पैसा, जब तुम साढ़े किसी MLA नाल संपर्क कर लो, जे कोई दिक्कत आती है खाता, जा कई बार खाता पुराना होंगे नहीं चलता, या कोई होर जे कोई थोथों वो चैक देने का कमीशन मांगता है तो फिर थोड़े को एक फोन नंबर है वो भी याद रख लियो। पंजाब नूं दोबारे पंजाब बनाउण दा जिहड़ा तुसीं सानूं फतवा दित्ता है उहदे लई तुहाडा बहुत बहुत धन्नवाद है। मतलब ऐं लगदा सीगा वी जिन्नी वारी वी मैं मानसा चाहुंदा सी ऐं लगदा सी कि इस तों वध घट की होऊगा हुण, पर अगली बार तुसीं आपदे रिकॉर्ड आप तोड़ लैंदे सी। सो मैं पूरी सरकार वालों थानू यकीन दवाना, लोग नहीं माड़े, लोग बहुत देशभक्त ने, लोग बहुत ईमानदार ने, पर सिस्टम जिहड़ा है उन्हें बहुत सारे लोगों भी उन्होंने जिहड़े दामन ने वो लबेड़ रखे ने। सिस्टम ठीक करन च थोड़ा टाइम लग जूगा, ये ना सोच लियो कि अज ही अंब की गुठली दबी तो शाम को गुठली पट के देखिए भी अंब तो लगे ही नहीं, थोड़ा जा टाइम दे दो, सारे काम हो ही जाएंगे। तो मीडिया का मैं बहुत धन्यवाद करता जिहड़े साडियां गल्लां साडे ऐलानां नूं तुहाडियां शिकायतां नूं साडे तक पहुँचाउंदे ने, पर कई बार ना पहला खबर दिखाउण दे चक्करां च कई बार बिना तत्थां पे खबर आ जांदियां ने, उन्होंने तो थोड़ा जा बचा रखा करो। जिमें कल कही जाते कहते दिल्ली के MLA की तनखा 2.5 लाख है, वो कोई लीडर कही जाता सी कांग्रेसी कोई पहला उत्थे घट करो। मैं दसना चाहना दिल्ली के MLA की तनखा जी बेसिक पे है 12,000 है, भत्ते पाके 54,000 मिलता है, तो जेडे MLA नहीं MLA रहे उन्होंने पेनशन 7,200 रुपये है, ये नोट कर लो। सो वीरो
ਆਪਾਂ ਪੰਜਾਬ ਦੀ ਲੜਾਈ ਲੜ ਰਹੇ ਹਾਂ। ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਹੁਣ ਪੰਜਾਬ ਦੀ ਉੱਠਣ ਦੀ ਵਾਰੀ ਹੈ। ਅੰਗੜਾਈ ਜੀ ਤਾਂ 10 ਦਿਨਾਂ 'ਚ ਹੀ ਲੈ ਲਈ ਅਤੇ ਹੁਣ ਪੰਜਾਬ ਉੱਠੂਗਾ। ਅਤੇ ਜਦੋਂ ਪੰਜਾਬ ਉੱਠਿਆ ਸਾਰੀ ਦੁਨੀਆ ਦੇਖੂਗੀ। ਪ੍ਰੋਫੈਸਰ ਮੋਹਨ ਸਿੰਘ ਜੀ ਦੀਆਂ ਲਾਈਨਾਂ ਨੇ, ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਜਿਹੜਾ ਮੁੰਦਰੀ 'ਚ ਨਗ ਹੁੰਦਾ ਨਾ ਉਹ ਪੰਜਾਬ ਹੈ, ਪਰ ਬਦਕਿਸਮਤੀ ਨਾਲ ਪਿਛਲੇ ਕਈ ਸਾਲਾਂ ਤੋਂ ਨਿਕੰਮੀਆਂ ਸਰਕਾਰਾਂ ਕਰਕੇ ਉਹ ਨਗ ਦੀ ਚਮਕ ਫਿੱਕੀ ਪੈ ਗਈ ਸੀ। ਇਹਨੂੰ ਫਿਰ ਪਾਲਿਸ਼ ਕਰਾਂਗੇ ਇਮਾਨਦਾਰੀ ਨਾਲ, ਪਾਰਦਰਸ਼ਤਾ ਨਾਲ ਇਹਨੂੰ ਪਾਲਿਸ਼ ਕਰਕੇ ਇਹ ਨਗ ਨੂੰ ਪੂਰੀ ਦੁਨੀਆ ਦੇ ਵਿੱਚ ਚਮਕਾਵਾਂਗੇ। ਬਾਕੀ ਤੁਸੀਂ ਇਕੱਲਾ ਇਕੱਲਾ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਔਰ ਮੈਂ ਮਾਵਾਂ ਭੈਣਾਂ ਬੱਚੇ ਬਜ਼ੁਰਗ ਜਿੰਨੇ ਵੀ ਆਏ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੇ ਲਈ ਹਾਂ, ਤੁਸੀਂ ਸਾਨੂੰ ਚੁਣਿਆ, ਤੁਸੀਂ ਆਪਣੀ ਸਰਕਾਰ ਚੁਣੀ ਹੈ। ਅਤੇ ਕਦੇ ਵੀ ਕੋਈ ਕੰਮ ਕਿਸੇ ਕਿਸਮ ਦਾ ਹੋਵੇ ਸਾਡੇ ਕਿਸੇ ਵਲੰਟੀਅਰ ਨੂੰ, ਸਾਡੇ ਵਰਕਰ ਨੂੰ, ਤੁਹਾਡੇ MLA ਨੂੰ, ਆਹ ਇਲਾਕਾ ਤਾਂ MLA ਨਾਲ ਹੀ ਭਰਿਆ ਹੋਇਆ ਆਪਣਾ, ਆਹ ਤਾਂ ਸਾਫ਼ ਹੀ ਹੈ ਕੰਮ ਹੈ ਨਾ। ਸੋ ਜਿੱਥੇ ਮਰਜ਼ੀ ਚਲੇ ਜਾਇਓ ਕੋਈ ਇੱਦਾਂ ਦੀ ਗੱਲ ਨਹੀਂ ਕਿ ਤੂੰ ਮੇਰੇ ਹਲਕੇ ਦਾ ਨਹੀਂ ਹੈਗਾ ਜਾਂ ਤੂੰ ਮੈਨੂੰ ਵੋਟ ਨਹੀਂ ਪਾਈ। ਅਸੀਂ ਉਸ ਕਿਸਮ ਦੀ ਰਾਜਨੀਤੀ ਨਹੀਂ ਕਰਨੀ ਜਿਵੇਂ ਇਹ ਕਰਦੇ ਆ ਦੂਜੇ, ਕਿ ਇਸ ਗਲੀ 'ਚੋਂ ਝਾੜੂ ਵਾਲਿਆਂ ਨੂੰ ਵੱਧ ਵੋਟਾਂ ਪੈ ਗਈਆਂ, 2 ਪੁਲੀਆਂ ਹੀ ਪੱਟ ਦਿਓ, ਪੁਲੀਆਂ ਹੀ ਪੱਟ ਦਿੰਦੇ ਸੀ। ਅਸੀਂ ਉਹ ਕੰਮ ਨਹੀਂ ਕਰਨਾ ਜਿਨ੍ਹਾਂ ਨੇ ਨਹੀਂ ਵੀ ਵੋਟਾਂ ਪਾਈਆਂ, ਉਹਨਾਂ ਦੇ ਵੀ ਮੈਂ ਮੁੱਖ ਮੰਤਰੀ ਹਾਂ, ਉਹਨਾਂ ਦੀ ਵੀ ਸਰਕਾਰ ਜਿਹੜੀ ਹੈ ਉਹਨੇ ਹਿੱਸਾ ਸਰਕਾਰ 'ਚ ਜਿੰਨਾ ਬਾਕੀਆਂ ਦਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ, ਬਹੁਤ ਸਾਰਾ ਧੰਨਵਾਦ ਫਿਰ ਇੱਕ ਵਾਰੀ।